12 ਤਰੀਕ 12 ਸਤੰਬਰ ਨੂੰ ਜੀ ਤਕਰੀਬਨ 4:30 ਵਜੇ ਸਵੇਰੇ ਢਕੋਲੀ ਜਿਹੜਾ DPS ਸਕੂਲ ਆ ਉੱਥੋਂ ਦੇ ਕੋਲੋਂ ਉੱਥੋਂ ਇੱਕ ਰਾਹੁਲ ਨਾਮ ਦੇ ਵਿਅਕਤੀ ਤੋਂ ਸਵੇਰੇ 4:30 ਵਜੇ ਇੱਕ ਮੋਬਾਈਲ ਸਨੈਚ ਕੀਤਾ ਸੀ। 4 ਮੋਟਰਸਾਈਕਲ ਸਵਾਰ ਆਏ ਸੀ 2 ਅਲੱਗ ਅਲੱਗ ਮੋਟਰਸਾਈਕਲ 'ਤੇ, ਅਤੇ ਜਦੋਂ ਸਨੈਚਿੰਗ ਹੋਈ ਸੀ ਬੜਾ ਰੂੜ ਤਰੀਕੇ ਨਾਲ ਸਨੈਚਿੰਗ ਕੀਤੀ ਗਈ ਸੀ ਉਹਨਾਂ ਤੋਂ। ਉਹਨਾਂ ਦੀ ਸਕੂਟਰੀ ਨੂੰ ਧੱਕਾ ਮਾਰ ਕੇ ਥੱਲੇ ਸਿੱਟਤਾ ਉਹਨਾਂ ਨੂੰ, ਅਤੇ ਉਹਨਾਂ ਤੋਂ ਫੋਨ ਖੋ ਕੇ ਭੱਜ ਗਏ ਸੀਗੇ ਮੌਕੇ ਤੋਂ। ਅਤੇ ਉਸਦੇ ਸੰਬੰਧ ਦੇ ਵਿੱਚ ਸਾਡੀ CIA ਦੀ ਅਤੇ ਪੁਲਿਸ ਸਟੇਸ਼ਨ ਢਕੋਲੀ ਦੀ ਜੁਆਇੰਟ ਟੀਮ ਸਫਲਤਾ ਹਾਸਲ ਹੋਈ ਆ। ਇਹਦੇ ਵਿੱਚ ਅਸੀਂ 4 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ, ਜਿਹੜੇ 2 ਦੋਸ਼ੀ ਇਹਨਾਂ ਦੇ ਵਿੱਚੋਂ ਜੁਵੇਨਾਈਲ ਨੇ, ਅਤੇ ਬਾਕੀ ਮੁਕੱਦਮੇ ਦੀ ਤਫਤੀਸ਼ ਚੱਲ ਰਹੀ ਹੈ। ਸਰ ਕੀ ਕੋਈ ਰਿਕਵਰੀ ਹੋਈ ਇਹਦੇ ਵਿੱਚ? ਹਾਂਜੀ, ਫਿਲਹਾਲ ਇਹਦੇ ਤੋਂ ਜਿਹੜਾ ਸੈਮਸੰਗ ਦਾ ਜਿਹੜਾ ਮੋਬਾਈਲ ਇਹਨਾਂ ਨੇ ਉਸ ਦਿਨ ਉਸ ਤੋਂ ਸਨੈਚ ਕੀਤਾ ਸੀ, ਇੱਕ ਤਾਂ ਉਹ ਰਿਕਵਰ ਹੋਇਆ। ਇੱਥੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ ਕਿ ਫਿਲਹਾਲ ਜਿੰਨੀ ਕੁ ਅੱਜ ਤੱਕ ਹੁਸੈਨ ਤੋਂ ਪੁੱਛਗਿੱਛ ਕੀਤੀ ਹੈ ਉਸ 'ਤੇ ਇਹਨਾਂ ਨੇ ਉਸੇ ਦਿਨ ਦੀਆਂ ਹੀ 12-9 ਦੀਆਂ ਸਵੇਰ ਦੀਆਂ 3 ਵਾਰਦਾਤਾਂ ਮੰਗਣੀਆਂ। ਸਵੇਰੇ ਤਕਰੀਬਨ 2 ਵਜੇ ਪੰਜਾਬ ਹਰਿਆਣਾ ਬਾਰਡਰ 'ਤੇ ਹਰਿਆਣੇ ਵਾਲੀ ਸਾਈਡ ਤੋਂ ਇਹਨਾਂ ਨੇ ਇੱਕ ਕਿਸੇ ਤੋਂ ਬੈਗ ਸਨੈਚ ਕੀਤਾ ਹਰਿਆਣੇ ਵਿੱਚ ਪੈਂਦਾ ਉਹ। ਸੈਕਿੰਡ ਇਹਨਾਂ ਨੇ ਇੱਕ ਵਾਰਦਾ ਜਿਹੜਾ ਰੇਲਵੇ ਰੋਡ 'ਤੇ ਉੱਥੇ ਇੱਕ ਵਾਰਦਾਤ ਕੀਤੀ, ਉੱਥੇ ਵੀ ਇਹਨਾਂ ਨੇ ਇੱਕ ਬੈਗ ਸਨੈਚ ਕੀਤਾ। ਅਤੇ 3rd ਇੰਸੀਡੈਂਸ ਉਹ ਸੀ ਜਿਹਦੇ ਵਿੱਚ ਅਸੀਂ 78 ਨੰਬਰ ਮੁਕੱਦਮਾ ਢਕੋਲੀ ਥਾਣੇ 'ਤੇ ਦਰਜ ਕੀਤਾ ਸੀ। ਸਰ ਜਿੱਦਾਂ 3 ਦਾ ਬੈਕਗ੍ਰਾਊਂਡ ਕੀ ਹੈ, ਕਿਸੇ ਉਹਨਾਂ ਵਿੱਚੋਂ ਕੋਈ ਰਿਕਵਰੀ ਹੋਈ ਹੈ ਕਿ ਕੁਝ ਮਿਲਿਆ? ਜਿਹੜੇ ਬੈਗ ਰਿਕਵਰ ਅਸੀਂ ਕਰਨੇ ਹਾਲੇ ਤੱਕ ਬਾਕੀ ਨੇ ਜੀ, ਸਿਰਫ ਇਹ ਤੱਕ ਸਾਨੂੰ ਸੈਮਸੰਗ ਫੋਨ ਜਿਹੜਾ ਰਿਕਵਰ ਹੋਇਆ 78 ਨੰਬਰ ਮੁਕੱਦਮੇ ਨੂੰ ਜਿਹੜਾ ਇਹਨਾਂ ਨੇ ਖੋਇਆ ਸੀ, ਉਹ ਇਹਦੇ ਬਰਾਮਦ ਕਰਨ ਸਫਲਤਾ ਹਾਸਲ ਕੀਤੀ। ਪਹਿਲੇ ਕੋਈ ਮਾਮਲਾ, ਜਿਹੜੇ 4 ਦੇ 4 ਦੋਸ਼ੀ ਨੇ ਇਹਨਾਂ ਦੇ ਖਿਲਾਫ ਹਾਲੇ ਤੱਕ ਜਿੰਨੀ ਹੁਣ ਤੱਕ ਦੀ ਤਫਤੀਸ਼ ਹੋਈ ਹਾਲੇ ਤੱਕ ਕੋਈ ਮੁਕੱਦਮਾ ਹੋਰ ਪਹਿਲਾਂ ਦਰਜ ਹੋਣਾ ਨਹੀਂ ਪਾਇਆ ਗਿਆ। ਸਰ 4 ਰਹਿਣ ਵਾਲੇ ਕਿੱਥੋਂ ਦੇ ਨੇ ਜੀ? 4 ਜੀ ਬਿਸ਼ਨਪੁਰਾ ਪਿੰਡ ਦੇ ਰਹਿਣ ਵਾਲੇ ਨੇ ਜ਼ੀਰਕਪੁਰ ਦੇ। ਅਤੇ ਕੀ ਨਸ਼ੇ ਦੇ ਆਦੀ ਲੱਗਦੇ ਨੇ ਕਿ ਕੀ ਕਾਰਨ? ਅਸੀਂ 4 ਦੇ 4 ਦੋਸ਼ੀਆਂ ਦਾ ਜੀ ਡੋਪ ਕਰਾਵਾਂਗੇ, ਅਤੇ ਡੋਪ ਕਰਵਾਉਣ ਤੋਂ ਬਾਅਦ ਤੁਹਾਨੂੰ ਦੱਸ ਸਕਦੇ ਹਾਂ ਨਸ਼ੇ ਦੇ ਬਾਰੇ। ਸਰ ਇਹਨਾਂ ਦੇ ਬੈਕਗ੍ਰਾਊਂਡ, ਮਤਲਬ ਫੈਮਿਲੀ ਬੈਕਗ੍ਰਾਊਂਡ ਕਿਆ ਹੈ, ਜਿਹੜੇ ਕਿ ਇਹਨਾਂ ਦੀ ਪਹਿਲੀ ਵਾਰਦਾਤ ਤੁਸੀਂ 3-4 ਵਾਰਦਾਤਾਂ ਇਕੱਠੀਆਂ ਕਰੀ? ਅਸੀਂ ਜੀ ਇਹਦੇ ਤਫਤੀਸ਼ ਨਾ ਮੁੱਢਲੀ ਸਟੇਜ 'ਤੇ ਆ, ਜੋ ਜ਼ਿਆਦਾ ਡਿਟੇਲ ਆ ਮੈਂ ਤੁਹਾਨੂੰ ਦੁਬਾਰਾ ਬਰੀਫ ਕਰ ਦਿਆਂਗੇ। ਫੈਮਿਲੀ ਬੈਕਗ੍ਰਾਊਂਡ ਬਾਰੇ ਅਸੀਂ ਤੁਹਾਨੂੰ ਦੁਬਾਰਾ CCTV ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ 2 ਨੌਜਵਾਨ ਇੱਕ ਲੇਡੀਜ਼ ਕੋਲੋਂ ਚੈਨੀ ਖੋ ਕੇ ਫਰਾਰ ਹੁੰਦੇ ਨੇ, ਉਹਦੇ ਵਿੱਚ ਕੋਈ ਨਵਾਂ ਮੋੜ ਕੋਈ ਸਾਹਮਣੇ ਆਇਆ? ਹਾਂਜੀ, ਪਹਿਲਾਂ ਅਸੀਂ ਸਸਪੈਕਟ ਕਰ ਰਹੇ ਸੀ ਇਹੀ ਦੋਸ਼ੀ ਹੋਣਗੇ ਸ਼ਾਇਦ ਉਸ ਮੁਕੱਦਮੇ ਦੇ ਵਿੱਚ, ਜਿਹਦੇ ਵਿੱਚ ਉਹ ਇੱਕ ਮੈਡਮ ਆਪਣੇ ਬੱਚੇ ਨੂੰ ਸਕੂਲ ਛੱਡਣ ਗਏ, ਸਕੂਲ ਦੇ ਬਾਹਰ ਵੀਡੀਓ ਵਾਇਰਲ ਹੋਈ ਸੀ। ਪਰੰਤੂ ਉਹਦੇ ਵਿੱਚ ਵੀ ਤੁਹਾਨੂੰ ਮੈਂ ਇੱਥੇ ਦੱਸਣਾ ਚਾਹੂੰਗਾ, ਉਹ ਇਹ ਇਹਨਾਂ ਵੱਲੋਂ ਤਾਂ ਨਹੀਂ ਕੀਤੀ ਗਈ, ਬਟ ਉਸ ਵੀ ਮੁਕੱਦਮਾ ਦੀ ਤਫਤੀਸ਼ ਜਿਹੜਾ ਅਸੀਂ ਟਰੇਸ ਕਰਨ ਦੇ ਬਹੁਤ ਨੇੜੇ ਪਹੁੰਚ ਗਏ, ਅਤੇ ਜਲਦੀ ਤੁਹਾਨੂੰ ਉਸ ਬਾਰੇ ਜਿਹੜੀ ਜਾਣਕਾਰੀ ਦੇ ਦੇਵਾਂਗੇ। ਇੱਕ ਗੱਲ ਸਰ, ਇਸ ਤੁਸੀਂ ਕਹਿ ਰਹੇ ਹੋ 2 ਅੰਡਰ ਅਡਲਟ ਨੇ, ਮਤਲਬ ਇਹ ਪਹਿਲੇ ਵੀ ਕਈ ਕੇਸਾਂ ਦੇਖਿਆ ਵੀ ਅੰਡਰ ਅਡਲਟ ਕਾਫੀ ਆ ਰਹੇ ਨੇ, ਇਹਨੂੰ ਕਿਵੇਂ ਸਮਝਦੇ ਵੀ ਨਸ਼ੇ ਦੀ ਕੋਈ ਮਤਲਬ? ਜਿਵੇਂ 2 ਮੁਕੱਦਮੇ ਇਸ ਮੁਕੱਦਮੇ ਵੀ 2 ਜੁਵੇਨਾਈਲ ਨੇ ਜੀ। ਜੁਵੇਨਾਈਲ ਨੂੰ ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਜੀ, ਮੋਲਡ ਕਰਨਾ ਛੋਟਾ ਬੱਚਾ ਹੁੰਦਾ ਜੀ, ਛੋਟੇ ਬੱਚੇ ਨੂੰ ਮੋਲਡ ਕਰਨਾ ਤਾਂ ਬਹੁਤ ਸੌਖਾ ਹੁੰਦਾ, ਇਹੀ ਇਹਦਾ ਕਾਰਨ ਹੋ ਸਕਦਾ ਜੀ। ਨਹੀਂ, ਜਿਵੇਂ ਇਸ ਵਾਰਦਾਤ ਤਾਂ ਜਿਵੇਂ ਜੁਵੇਨਾਈਲ ਜਿਵੇਂ ਆ ਰਹੇ ਨੇ, ਇਹ ਹੁਣ ਮਤਲਬ ਕੋਈ ਐਸਾ ਕੇਸ ਵੀ ਜਿਸ 'ਚ ਜੁਵੇਨਾਈਲ ਨਾ ਆ ਰਿਹਾ? ਹਾਂਜੀ ਬਿਲਕੁਲ ਠੀਕ ਹੈ, ਜਿਵੇਂ ਰੀਸੈਂਟਲੀ ਕਈ ਗੈਂਗਸਟਰ ਨਾਲ ਰਿਲੇਟਡ ਵਾਰਦਾਤਾਂ ਵੀ ਸੀ, ਜਿਵੇਂ ਹੁਣ ਇੱਕ ਡੇਰਾ ਪਸੀ ਵੀ ਹੁਣ ਪਿੱਛੇ ਜਿਹੇ ਹੋਈ ਸੀ, ਉਹਦੇ ਵਿੱਚ ਵੀ ਇਸ ਤਰ੍ਹਾਂ ਹੀ ਹੋਇਆ ਸੀ, ਜਿਹੜੇ ਨਾਬਾਲਗ ਬੱਚੇ ਉਹਨਾਂ ਨੂੰ ਯੂਜ਼ ਕੀਤਾ ਜਾ ਰਿਹਾ ਜਿਹੜਾ ਹੈ। ਨਹੀਂ, ਇਹਨਾਂ ਦਾ ਜਨਮ ਇੱਥੇ ਹੋਇਆ, ਇੱਥੋਂ ਦੇ ਰਹਿਣ ਵਾਲੇ ਨੇ। ਸਰ ਜਿਹੜੀ ਤੁਸੀਂ ਬਾਈਕ ਰਿਕਵਰ ਵੀ ਕੀਤੀ ਇਹਦੇ ਵਿੱਚ? ਹਾਂਜੀ, ਇਹਦੇ ਵਿੱਚ ਜਿਹੜਾ ਤਾਂ ਇੱਕ ਸਪਲੈਂਡਰ ਮੋਟਰਸਾਈਕਲ ਜਿਹਦੇ 'ਤੇ 2 ਸਵਾਰ ਹੋ ਕੇ ਆਏ ਸੀ ਉਹ ਰਿਕਵਰ ਕਰ ਲਿਆ ਇੱਥੇ ਇੱਕ। ਇਸ ਤੋਂ ਇਲਾਵਾ ਇਹਨਾਂ ਨੇ ਹੁਣ ਤੱਕ ਤਫਤੀਸ਼ 'ਚ ਇਹ ਵੀ ਦੱਸਿਆ ਇੱਕ ਇਹਨਾਂ ਕੋਲ ਇੱਕ ਹੋਰ ਚੋਰੀ ਦਾ ਮੋਟਰਸਾਈਕਲ ਵੀ ਹੈ, ਉਹ ਵੀ ਅਸੀਂ ਰਿਕਵਰ ਕਰ ਲਾਂਗੇ ਇਹਨਾਂ ਤੋਂ। ਜਿਹੜੇ ਚੋਰੀ ਦੇ ਬਾਈਕ ਨੇ ਉਹਨਾਂ ਦੇ ਕੋਈ ਵਾਲੀ ਕਰ ਸਕਦੇ? ਨਹੀਂ ਜੀ, ਇਹ ਤਾਂ ਜਿਹੜਾ ਚੋਰੀ ਦਾ ਬਾਈਕ ਹੈ ਅੱਜ ਇਹਨਾਂ ਨੂੰ ਅਸੀਂ ਅਰੈਸਟ ਕੀਤਾ ਕੋਈ 1.5 ਘੰਟਾ ਪਹਿਲਾਂ ਹੀ, ਅਤੇ ਜਿਹੜੇ ਅਸੀਂ ਤਫਤੀਸ਼ ਦੇ ਵਿੱਚ ਜੋ ਜਿਹੜੇ ਪਹਿਲਾਂ ਰਿਕਵਰ ਹੋਏ ਆ ਮੋਟਰਸਾਈਕਲ ਉਹਨਾਂ ਸੰਬੰਧੀ ਤੁਹਾਨੂੰ ਦੁਬਾਰਾ ਤੋਂ ਜਾਣਕਾਰੀ ਦੇ ਦਾਂਗੇ। ਮਾਲਕਾਂ ਕਿੰਨੀ ਕੁ ਨਫਰੀ ਜਿਹੜੀ ਹੈ ਇੱਦਾਂ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਹੀ ਹੈ, ਨਫਰੀ ਪੰਜਾਬ ਪੁਲਿਸ ਕਿੰਨੀ ਖੁਸ਼ੀ ਆ ਰਹੀ ਆ, ਕਿੰਨੀ ਕੁ ਬੁਰੀ ਨਿਭਾ ਰਹੀ? ਨਹੀਂ ਜੀ, ਪਹਿਲਾਂ ਸਾਡੇ ਮਤਲਬ ਹੁਣ ਅਸੀਂ ਰੀਸੈਂਟਲੀ ਸਾਡੇ ਇਕੱਲੇ ਮੋਹਾਲੀ ਜ਼ਿਲ੍ਹੇ ਜਿਹਦੇ ਵਿੱਚ ਰਾਤ ਨੂੰ 27 PCR ਚੱਲਦੀਆਂ ਨੇ ਹੁਣ ਜੀ, ਅਤੇ ਉਹ ਨਫਰੀ ਦੀ ਤਾਂ ਮੇਰਾ ਖਿਆਲ ਕੋਈ ਇਹੋ ਜਿਹੀ ਕਮੀ ਨਹੀਂ, ਬਟ ਗੱਲ ਇਹ ਥੋੜ੍ਹਾ ਜਿਹਾ ਏਰੀਆ ਜ਼ਿਆਦਾ ਡਿਵਰਸ ਹੋਣ ਕਰਕੇ ਆ ਰਹੀ ਹੈ, ਬਟ ਸਾਡੀ ਕੋਸ਼ਿਸ਼ ਜਾਰੀ ਹੈ ਅਤੇ ਜਲਦੀ ਅਸੀਂ ਕਾਬੂ ਵੀ ਪਾ ਲਵਾਂਗੇ ਇਹਨੂੰ। ਸਰ ਡਰਿੰਕ ਡਰਾਈਵ ਨੂੰ ਲੈ ਕੇ ਕੋਈ ਪੁਲਿਸ ਸਖਤੀ ਹੋਵੇ ਕਰ ਜਾ ਰਹੀ?
ਹਾਂਜੀ, ਡਰਿੰਕ ਐਂਡ ਡਰਾਈਵ ਨੂੰ ਲੈ ਕੇ ਸਾਡੀ ਲਗਾਤਾਰ ਹੀ ਕੰਪੇਨ ਚੱਲ ਰਹੀ ਹੈ ਜੀ ਕਾਰੋਬਾਰ ਦੇ ਨਾਮ 'ਤੇ। ਅਤੇ ਉਹ ਸਾਡਾ ਫਰਾਈਡੇ, ਸੈਟਰਡੇ ਅਤੇ ਸੰਡੇ ਤਿੰਨੋਂ ਦਿਨ ਅਸੀਂ ਅਲੱਗ ਅਲੱਗ ਜਗ੍ਹਾ 'ਤੇ ਜਿਹੜੇ ਡਰਿੰਕ ਐਂਡ ਡਰਾਈਵ ਦੇ ਸਪੈਸੀਫਿਕ ਨਾਕਾਬੰਦੀ ਕਰ ਰਹੇ ਹਾਂ। ਮੈਂ ਆਪ ਜਾਣਾ ਜੀ, ਦੋਨੇ ਐਸ ਐਚ ਓ ਸਮਾਨ ਸਾਡੇ ਜਾ ਰਹੇ ਨੇ, ਸਾਰੇ ਜ਼ਿਲ੍ਹੇ ਦੇ ਵਿੱਚ ਹੀ ਹੋ ਰਹੀ ਹੈ ਮਾਨਯੋਗ ਐਸ ਐਸ ਪੀ ਸਾਹਿਬ ਦੇ ਹੁਕਮਤ। ਠੀਕ, ਥੈਂਕ ਯੂ।